जन्नत या जिंदगी ते जन्नत च यारे कटियां दे काफले आ जेबां विच नोट भरे आ। हां जी दोस्तों, सत श्री अकाल। पंजाबी सिंगर ते पंजाब दीआं दो तीन वड्डीआं अपडेट्स लैके तुहाडे सामने हाजिर होए हां। शुरुआत करदे आं पंजाबी म्यूजिक इंडस्ट्री तों ही। सिद्धू मूसेवाला ते सनी मिल्टन दा गाणा यंगेस्ट इन द चार्ज टीजर ने काफी ज्यादा तक पा दित्ती है। 12-13 लख दे तकरीबन व्यूज भी पार हो चुके हन, पर हाले तक दोस्तों फैनां नूं इह गल पता नहीं लगी कि आखिर इह गाणा रिलीज़ कदों होणा है। ना ही सनी मिल्टन, ना ही सिद्धू मूसेवाला ते ना ही इन्हां दी ऑफिशियल टीम गोल्डन मीडिया इस बारे कोई बयान दे रही है। पर हां दोस्तों, सिद्धू मूसेवाला चोण प्रचार विच बहुत ही ज्यादा बिजी है। कल नामजदगी दे फार्म भी भरे, उस तों बाद इंटरव्यू हुई, भाषण भी दित्ते, काफी जगामां ते भरा ने जाके चोण प्रचार विच ही सानूं लगदा हुण ज्यादातर समां बितावेगा। जदों तक 20 तरीक नहीं आ जांदी वोटां नहीं पै जांदियां, पर गाणा दोस्तों विचकार भरा रिलीज़ कर ही देवेगा। इदां दी जानकारी इस दे करीबी दोस्तां मित्रां ने जरूर दित्ती सी। सनी मिल्टन भी दोस्तों लाइव आया सी, उस विच 3-4 बड़े ही अहम मुद्दे भी पक्के सन। बिग बड़ नूं रिप्लाई कीता सी, यंगेस्ट इन द चार्ज गाने बारे कहा सी, किड दी तारीफ कीती सी, ते इस तों इलावा इह भी कहा सी कि हरेक महीने मेरा एक ना एक गाना रिलीज़ होया ही करेगा। पर दोस्तों यंगेस्ट इन द चार्ज गाना कदों रिलीज़ होगा इस बारे उसने जानकारी नहीं सी दित्ती। चलो चोण प्रचार विच भरा बिजी है ते गाना भी 2-4 दिनां विच आ ही जाएगा। इदां दोस्तों काफी हद तक गल कन्फर्म है। Okay, I'm gonna try it again. Someone wrote me the lyrics here. Okay, don't focus on my voice. I'm not a singer. जट नाल क्लैश कर दे भले मोरे ने तेरा लिया छिपा के। ते दोस्तों इत्थे हुण असीं दलजीत भरा दा बड़ा ही अहम जिक्र करने वाले हां। हॉलीवुड दे किसे शख्स नाल उसदी कोलैबोरेशन सामने आई है, शायद दोस्तों टोरीस दा नाम है। माफी चाहुंदे हां जेकर असीं गलत प्रोनाउंस कर दिता होवे। इस शख्स दी दोस्तों पहलां भी कोलैबोरेशन आ चुकी है गैरी संधू नाल, 100% शायद दोस्तों उस गाने दा नाम सी जिस विच वमक गब्बी दी भी परफॉर्मेंस सी। पर हुण दोस्तों दलजीत भरा इस शख्स नाल कोलैबोरेशन करन वाला है, जो भी शूटिंगां हो रहीयां सन ड्राइव थ्रू ईपी दीआं। पहलां भी दोस्तों इक शख्स ਨਾਲ ਇਸ ਦੀ ਕੋਲੈਬੋਰੇਸ਼ਨ ਸਾਹਮਣੇ ਆਈ ਸੀ, ਪਿਛਲੀ ਵੀਡੀਓ ਵਿੱਚ ਅਸੀਂ ਉਸ ਦਾ ਜ਼ਿਕਰ ਕਰ ਚੁੱਕੇ ਹਾਂ, ਤੇ ਹੁਣ ਇਸ ਸੈਕਸ਼ਨ ਨਾਲ ਕੋਲੈਬੋਰੇਸ਼ਨ ਆ ਰਹੀ ਹੈ। ਸ਼ਾਇਦ ਹੋ ਵੀ ਸਕਦਾ ਹੈ ਡਰਾਈਵ ਥਰੂ ਈਪੀ ਦੋਸਤੋ ਜੋ ਐਲਾਨ ਹੋਈ ਹੈ, 5 ਗਾਣਿਆਂ ਵਿੱਚ ਹੀ ਕਿਸੇ ਨਾ ਕਿਸੇ ਸੈਕਸ਼ਨ ਨਾਲ ਕੋਲੈਬੋਰੇਸ਼ਨ ਹੋ ਸਕਦੀ ਹੈ। ਕੀ ਦੋਸਤੋ ਤੁਹਾਨੂੰ ਵੀ ਇਹ ਗੱਲਾਂ ਲੱਗਦੀਆਂ ਨੇ? ਰਿਲੀਜ਼ਿੰਗ ਡੇਟ ਦੋਸਤੋ ਇਸ ਦੀ ਵੀ ਨਹੀਂ ਪਤਾ, ਫਰਵਰੀ ਮਹੀਨੇ ਵਿੱਚ ਦੋਸਤੋ ਇਸ ਦੇ ਕਰੀਬੀ ਦੋਸਤਾਂ ਮਿੱਤਰਾਂ ਨੇ ਹੈਂਡ ਦਿੱਤੇ ਸਨ। ਪਰ ਹਾਂ ਹੁਣ ਜੋ ਇਸ ਸੈਕਸ਼ਨ ਨਾਲ ਕੋਲੈਬੋਰੇਸ਼ਨ ਸਾਹਮਣੇ ਆਈ ਹੈ ਦਲਜੀਤ ਭਰਾ ਦੀ, ਇਸ ਬਾਰੇ ਤੁਸੀਂ ਅਹਿਮ ਵਿਚਾਰ ਆਪਣੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਦੋਸਤੋ ਇੱਥੇ ਹੁਣ ਅਸੀਂ KS ਮੱਖਣ ਦਾ ਜ਼ਿਕਰ ਕਰਨਾ ਚਾਹੁੰਦੇ ਹਾਂ। ਕੱਲ ਦੀ ਇੱਕ ਬਹੁਤ ਹੀ ਜ਼ਿਆਦਾ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। KS ਮੱਖਣ ਅਰੈਸਟ ਕਰ ਲਿਆ ਗਿਆ, 2 ਧੜ ਵੀ ਦੋਸਤੋ ਸੋਸ਼ਲ ਮੀਡੀਆ ਤੇ ਇਸ ਤੋਂ ਬਾਅਦ ਬਣ ਗਏ। ਬਹੁਤ ਸਾਰੇ ਲੋਕ ਇਹ ਕਹਿ ਰਹੇ ਸਨ ਕਿ ਨਵੇਂ ਗਾਣੇ ਦੀ ਸ਼ੂਟਿੰਗ ਹੋ ਰਹੀ ਹੈ, ਕੁਝ ਲੋਕ ਕਹਿ ਰਹੇ ਸਨ ਕਿ ਨਹੀਂ ਵਾਕਈ ਇਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਫਾਇਰਿੰਗ ਦੇ ਮਾਮਲੇ ਵਿੱਚ। ਪਰ ਦੋਸਤੋ ਅਸਲ ਮਾਇਨੇ ਵਿੱਚ ਗੱਲ ਕੁਝ ਹੋਰ ਹੀ ਨਿਕਲੀ। ਰੋਜ਼ਾਨਾ ਸਪੋਕਸਮੈਨ ਤੇ KS ਮੱਖਣ ਦੇ ਕਰੀਬੀ ਦੋਸਤ ਮਿੱਤਰ ਨੇ ਕਾਲਰ ਰਿਕਾਰਡਿੰਗ, ਸ਼ਾਇਦ ਦੋਸਤੋ ਅਸੀਂ ਇੰਟਰਵਿਊ ਹੀ ਕਹਿ ਸਕਦੇ ਹਾਂ, ਉਹ ਹੋਈ ਸੀ। ਉਸ ਵਿੱਚ ਉਸਨੇ ਇਹ ਕਹਿ ਦਿੱਤਾ ਕਿ 6 ਨੌਜਵਾਨ KS ਮੱਖਣ ਨੂੰ ਮਿਲਣ ਲਈ ਆਏ ਸਨ, KS ਮੱਖਣ ਨਾਲ 3-4 ਹੋਰ ਸ਼ਖਸ ਸਨ, ਟੋਟਲ ਹੋ ਗਏ ਦੋਸਤੋ 10। ਅਸਲ ਮਾਇਨੇ ਵਿੱਚ ਜੋ 6 ਸ਼ਖਸ ਆਏ ਸਨ ਉਹਨਾਂ ਵਿੱਚੋਂ ਕਿਸੇ ਇੱਕ ਸ਼ਖਸ ਨੇ ਫਾਇਰਿੰਗ ਕਰ ਦਿੱਤੀ, ਤੇ ਉਸ ਤੋਂ ਬਾਅਦ ਦੋਸਤੋ ਉਹ KS ਮੱਖਣ ਨੂੰ ਮਿਲਣ ਆ ਗਏ। ਜਦੋਂ KS ਮੱਖਣ ਕੋਲ ਆਏ, ਪੁਲਿਸ ਨੇ ਦੋਸਤੋ ਕਾਰਵਾਈ ਕਰ ਲਈ ਤੇ ਹਰੇਕ ਦੀ ਤਲਾਸ਼ੀ ਲਈ ਗਈ 10 ਦੇ 10 ਸ਼ਖਸਾਂ ਦੀ, ਜਿਸ ਵਿੱਚੋਂ ਕਿ ਇੱਕ ਸ਼ਖਸ ਕੋਲ ਨਜਾਇਜ਼ ਅਸਲਾ ਲੱਭਿਆ, ਜਿਸ ਕਰਕੇ ਦੋਸਤੋ ਸਾਰੇ ਹੀ 10 ਦੇ 10 ਸ਼ਖਸ ਮੌਜੂਦ ਸਨ KS ਮੱਖਣ ਨਾਲ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਹਾਲਾਂਕਿ KS ਮੱਖਣ ਨੇ ਸਫਾਈ ਵਿੱਚ ਇਹ ਵੀ ਕਿਹਾ ਸੀ ਕਿ ਇਹ ਤਾਂ ਸਿਰਫ ਮੈਨੂੰ ਮਿਲਣ ਨਹੀਂ ਆਏ ਸਨ, ਮੈਂ ਇਹਨਾਂ ਨੂੰ ਨਹੀਂ ਜਾਣਦਾ। ਘੰਟੇ ਬਾਅਦ ਦੋਸਤੋ ਉਸਦੀ ਰਿਹਾਈ ਵੀ ਹੋ ਗਈ, ਪਰ ਹਾਂ 13 ਉਸਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਅਸਲ ਮਾਇਨੇ ਵਿੱਚ ਦੋਸਤੋ ਸੱਚਾਈ ਇਹ ਸੀ, ਨਾ ਹੀ ਕਿਸੇ ਗਾਣੇ ਦੀ ਸ਼ੂਟਿੰਗ ਸੀ ਤੇ ਨਾ ਹੀ KS ਮੱਖਣ ਨੇ ਕੋਈ ਫਾਇਰਿੰਗ ਕੀਤੀ ਸੀ। ਜੋ ਵੀ ਸ਼ਖਸ ਉਸਨੂੰ ਮਿਲਣ ਲਈ ਆਏ ਸਨ ਉਹਨਾਂ ਨੇ ਪਹਿਲਾਂ ਕਾਰਗੁਜ਼ਾਰੀ ਕੀਤੀ, ਤੇ ਜਦੋਂ 10 ਸ਼ਖਸ ਪੂਰੇ ਹੋਏ ਸਨ KS ਮੱਖਣ ਨਾਲ ਤਾਂ ਉਹਨਾਂ ਵਿੱਚੋਂ ਕਿਸੇ ਇੱਕ ਸ਼ਖਸ ਕੋਲ ਇਲੀਗਲ ਹਥਿਆਰ ਲੱਭਿਆ, ਜਦੋਂ ਪੁਲਿਸ ਨੇ ਕਾਰਵਾਈ ਕੀਤੀ। ਬਾਕੀ ਤੁਸੀਂ ਹੀ ਦੋਸਤੋ KS ਮੱਖਣ ਦੀ ਇਸ ਵਿਵਾਦਤ ਵੀਡੀਓ ਬਾਰੇ ਤੇ ਉਸਦੇ ਫਰੈਂਡ ਨੇ ਜੋ ਵੀ ਬਿਆਨ ਦਿੱਤੇ ਹਨ ਆਪਣੇ ਵਿਚਾਰ ਸਪੈਸ਼ਲ ਤੌਰ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਮਿੱਤਰਾਂ ਦਾ ਕਾਲਾ ਚਿੱਟਾ ਸੀਨ, ਯੂ ਨੋ ਵਾਟ ਆਈ ਮੀਨ, ਆ ਤੈਨੂੰ ਪਤਾ ਹੈ ਸਜਪ ਮਿੱਤਰਾਂ ਦਾ ਚਿੱਟਾ ਚਿੱਟਾ ਸੀਨ, ਯੂ ਨੋ ਵਾਟ ਆਈ ਮੀਨ, ਆ ਤੈਨੂੰ ਪਤਾ ਹੈ। ਤੇ ਦੋਸਤੋ ਇੱਥੇ ਹੁਣ ਅਸੀਂ ਕਰਨ ਔਜਲੇ ਦਾ ਜ਼ਿਕਰ ਕਰਨਾ ਚਾਹੁੰਦੇ ਹਾਂ, ਜੋ ਨਵਾਂ ਗਾਣਾ ਆਇਆ ਸੀ ਕ੍ਰਿਸ਼ਨ ਨਾਲ, ਉਸਨੇ ਵੀ ਕਾਫੀ ਜ਼ਿਆਦਾ ਤੱਕ ਪਾਈ ਹੋਈ ਹੈ। ਪਰ ਇਹਨਾਂ ਗੱਲਾਂ ਤੋਂ ਇਲਾਵਾ ਉਸਦਾ ਦੋਸਤੋ ਤਸੱਲੀ ਗਾਣਾ ਸ਼ਾਇਦ ਲੀਕ ਹੋ ਗਿਆ ਹੈ, ਇਦਾਂ ਦੀ ਜਾਣਕਾਰੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਗਾਣੇ ਲੀਕ ਵਾਲਾ ਮਾਮਲਾ ਵੀ ਦੋਸਤੋ ਪੁਰਾਣਾ ਹੀ ਚੱਲਦਾ ਆ ਰਿਹਾ ਹੈ, ਜਦੋਂ ਵੀ ਇਹਨਾਂ ਦਾ ਕਰੀਅਰ ਸਟਾਰਟ ਹੋਇਆ ਸੀ ਸਿੱਧੂ ਦੇ ਕਰਨ ਔਜਲੇ ਦਾ। ਸਿੱਧੂ ਦੇ ਕਿੰਨੇ ਗਾਣੇ ਲੀਕ ਹੋਏ, ਕਰਨ ਔਜਲਾ ਦੇ ਕਿੰਨੇ ਗਾਣੇ ਲੀਕ ਹੋਏ, ਹੋਰ ਵੀ ਕਈ ਆਰਟਿਸਟਾਂ ਦੇ ਹੋਏ ਨੇ, ਅਰਜਨ ਢਿੱਲੋਂ ਦੇ, ਪਰ ਇੱਕ ਹੋਰ ਗਾਣਾ ਦੋਸਤੋ ਕਰਨ ਔਜਲੇ ਦਾ ਲੀਕ ਹੋ ਚੁੱਕਾ ਹੈ। ਸੁਣਾਉਣਾ ਤਾਂ ਦੋਸਤੋ ਵੈਸੇ ਅਸੀਂ ਨਹੀਂ ਚਾਹੁੰਦੇ, ਕਿਉਂਕਿ ਫਿਰ ਬਾਅਦ ਵਿੱਚ ਫੈਨ ਇਦਾਂ ਕਹਿੰਦੇ ਨੇ ਕਿ ਤੁਸੀਂ ਸਾਡੇ ਫੇਵਰਟ ਆਰਟਿਸਟ ਦਾ ਨੁਕਸਾਨ ਕਰ ਰਹੇ ਹੋ, ਇਦਾਂ ਕਰ ਰਹੇ ਹੋ, ਉਦਾਂ ਕਰ ਰਹੇ ਹੋ। ਪਰ ਗਾਣੇ ਦੋਸਤੋ ਲੀਕ ਕਿਉਂ ਹੁੰਦੇ ਹਨ, ਇਹ ਗੱਲ ਹਲੇ ਵੀ ਕਿਸੇ ਵੀ ਆਰਟਿਸਟ ਨੇ ਲਾਈਵ ਆ ਕੇ ਨਹੀਂ ਦੱਸੀ ਕਿ ਉਸਦੇ ਕੋਈ ਕਰੀਬੀ ਦੋਸਤ ਮਿੱਤਰ ਹੀ ਧੋਖਾਧੜੀ ਕਰਦੇ ਨੇ ਜਾਂ ਕੋਈ ਹੋਰ ਗੱਲਬਾਤ ਹੁੰਦੀ ਹੈ। ਕਰਨ ਔਜਲਾ ਦੇ ਵੀ ਤਸੱਲੀ ਗਾਣੇ ਬਾਰੇ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। 3 ਮਹੀਨਿਆਂ ਚ ਕਿੱਥੇ ਤੱਕ ਆਇਆ, ਨੀਵਿਆਂ ਚ ਰਿਹਾ ਮੱਥਾ ਉੱਚਿਆਂ ਨਾਲ ਆਇਆ। ਤੇ ਦੋਸਤੋ ਇੱਥੇ ਹੁਣ ਅਸੀਂ ਨਸੀਬ ਦਾ ਜ਼ਿਕਰ ਕਰਨਾ ਚਾਹੁੰਦੇ ਹਾਂ। ਦੋ ਭਰਾ ਬਾਰੇ ਅਪਡੇਟ ਨੇ। ਪਹਿਲੀ ਗੱਲ ਤਾਂ
ਇਹੀ ਹੈ ਕੱਲ੍ਹ ਲਾਈਵ ਆਇਆ ਸੀ ਜੋ ਕਿ ਦੋਸਤੋ ਸਾਨੂੰ ਵੀ ਲੱਗਦਾ ਹੈ ਤੁਹਾਨੂੰ ਜ਼ਰੂਰ ਦੇਖਣਾ ਚਾਹੀਦਾ ਹੈ। ਧਾਰਮਿਕ ਗਾਣਿਆਂ ਬਾਰੇ ਇਸਨੇ ਬਿਆਨ ਦਿੱਤੇ ਸਨ, ਤਰਸੇਮ ਦਿਸਰ ਬਾਰੇ ਬਿਆਨ ਦਿੱਤੇ ਸਨ, ਪਿਛਲੀ ਵੀਡੀਓ ਵਿੱਚ ਅਸੀਂ ਉਸਦਾ ਡਿਟੇਲ ਵੀਡੀਓ ਜ਼ਿਕਰ ਕਰ ਚੁੱਕੇ ਹਾਂ। ਪਰ ਇੱਥੇ ਦੋਸਤੋ ਜ਼ਿਕਰਯੋਗ ਗੱਲ ਇਹ ਹੈ ਬਾਲੀਵੁੱਡ ਦਾ ਸਟਾਰ ਵਿੱਕੀ ਕੌਸ਼ਲ ਉਹ ਵੀ ਨਸੀਬ ਦੇ ਗਾਣੇ ਸੁਣਦਾ ਦਿਖਾਈ ਦਿੱਤਾ ਤੇ ਜਿਸ ਨੂੰ ਵੀ ਬਾਅਦ ਵਿੱਚ ਨਸੀਬ ਨੇ ਵੀ ਸਟੋਰੀ ਰਾਹੀਂ ਸ਼ੇਅਰ ਕੀਤਾ, ਭਰਾ ਦਾ ਧੰਨਵਾਦ ਕੀਤਾ। ਵਿੱਕੀ ਕੌਸ਼ਲ ਦੋਸਤੋ ਇਹੋ ਜਿਹਾ ਆਰਟਿਸਟ ਹੈ, ਬੇਸ਼ੱਕ ਪੰਜਾਬੀ ਇੰਡਸਟਰੀ ਤੋਂ ਹੀ ਉੱਠ ਕੇ ਬਾਲੀਵੁੱਡ ਇੰਡਸਟਰੀ ਵਿੱਚ ਗਿਆ ਹੈ, ਪਰ ਪੰਜਾਬੀਆਂ ਨੂੰ ਉਹ ਨਹੀਂ ਭੁੱਲਿਆ। ਪੰਜਾਬੀ ਗਾਣਿਆਂ ਨੂੰ ਉਹ ਹਲੇ ਵੀ ਗੁਣਗੁਣਾਉਂਦਾ ਨਜ਼ਰ ਆਉਂਦਾ ਹੈ, ਚਾਹੇ ਕੋਈ ਛੋਟਾ ਆਰਟਿਸਟ ਹੋਵੇ ਚਾਹੇ ਕੋਈ ਵੱਡਾ, ਜਿਹੜਾ ਵੀ ਗਾਣਾ ਉਸਨੂੰ ਪਸੰਦ ਆ ਗਿਆ ਉਸਨੇ ਸਟੋਰੀ ਦੋਸਤੋ ਜ਼ਰੂਰ ਪਾਉਣੀ ਹੈ। ਪਰ ਹੁਣ ਨਸੀਬ ਦੇ ਗਾਣਾ ਸੁਣਦਾ ਨਜ਼ਰ ਆਇਆ ਤੇ ਨਸੀਬ ਬਾਰੇ ਇੱਕ ਇਹ ਜਾਣਕਾਰੀ ਵੀ ਸਾਹਮਣੇ ਆਈ ਹੈ, ਉਸਨੇ ਵੀ ਕਾਫੀ ਜ਼ਿਆਦਾ ਗਾਣੇ ਇਕੱਠੇ ਕਰ ਲਏ ਹਨ। ਪ੍ਰਿੰਸੀਪਲ ਗਾਣਾ ਉਸਨੇ ਕਿਹਾ ਹੈ ਕਿ ਡਿਫਰੈਂਟ ਹੋਵੇਗਾ ਇਸ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ। ਹੋਰ ਵੀ ਕਈ ਕੋਲੈਬੋਰੇਸ਼ਨ ਉਸਦੀਆਂ ਸਾਹਮਣੇ ਆਈਆਂ ਨੇ। ਕੱਲ ਦੋਸਤੋ ਥੋੜਾ ਜਿਹਾ ਗੁੱਸੇ ਵਿੱਚ ਵੀ ਦਿਖਾਈ ਦਿੱਤਾ ਸੀ, ਕੁਝ ਕੁ ਰੈਪਰਾਂ ਨੂੰ ਵੀ ਟਾਰਗੇਟ ਕਰਦਾ ਨਜ਼ਰ ਆ ਰਿਹਾ ਸੀ ਕਿ ਹੁਣ ਤਾਂ ਸਾਰੇ ਬੰਨੇ ਚੰਨੇ ਪੂਰੇ ਕਰ ਦੇਣੇ ਨੇ, ਈਪੀਐਸ ਦੀ ਵੀ ਦੋਸਤੋ ਰਿਲੀਜ਼ ਹੋਣ ਵਾਲੀ ਹੈ। ਦਸੰਬਰ ਮਹੀਨੇ ਵਿਚ ਰਿਲੀਜ਼ ਹੋ ਜਾਣ ਵਾਲੀ ਸੀ, ਰਿਲੀਜ਼ਿੰਗ ਡੇਟ ਉਸਦੀ ਦਸੰਬਰ ਮਹੀਨੇ ਦੀ ਸੀ ਪਹਿਲਾਂ, ਉਸਨੂੰ ਡਿਲੇ ਕਰ ਦਿੱਤਾ। ਪਰ ਦੋਸਤੋ ਕੱਲ ਰਾਤੀ ਐਮੀ ਵਿਰਕ ਨੇ ਸਟੂਡੀਓ ਪਾਉਂਦੇ ਹੋਏ ਇਹ ਦੱਸ ਦਿੱਤਾ ਹੈ ਕਿ 25 ਫਰਵਰੀ ਨੂੰ ਇਹ ਫਿਲਮ ਰਿਲੀਜ਼ ਹੋਣ ਵਾਲੀ ਹੈ ਥੀਏਟਰਾਂ ਵਿੱਚ। ਡਿਫਰੈਂਟ ਕਨਸੈਪਟ ਹੈ, ਪਾਕਿਸਤਾਨ ਵਾਲੇ ਵੀ ਦੋਸਤੋ ਕੁਝ ਕੁ ਆਰਟਿਸਟ ਇਸ ਫਿਲਮ ਵਿੱਚ ਲੈ ਗਏ ਹਨ। ਅਲੱਗ ਹੀ ਦੋਸਤੋ ਕਨਸੈਪਟ ਹੈ, ਕਰਨ ਔਜਲੇ ਦੇ ਗਾਣੇ ਨਾਲ ਵੀ ਇਸਦਾ ਮੇਲ ਵਰਤਾਵ ਦੱਸਿਆ ਜਾ ਰਿਹਾ ਹੈ। ਤੇ ਇੱਕ ਹੋਰ ਖਾਸ ਗੱਲ, ਹਸਾਨਾ ਖਾਨ ਦੋਸਤੋ ਆਈ ਐਮੀ ਵਿਰਕ ਨੂੰ ਮਿਲਣ ਆਪਦੇ ਵਿਆਹ ਦਾ ਹੀ ਕਾਰਡ ਦੇਣ। 19-20 ਤਰੀਕ ਦਾ ਦੋਸਤੋ ਉਸਦਾ ਵਿਆਹ ਹੈ ਸਾਜ ਨਾਲ, ਹਾਲਾਂਕਿ ਸਾਜ ਨਾਲ ਵੀ ਉਸਦਾ ਮੁੱਦਾ ਕਾਫੀ ਜ਼ਿਆਦਾ ਦੋਸਤੋ ਭਖਿਆ ਹੋਇਆ ਹੈ। ਹੁਣ ਅਸੀਂ ਵਾਰ ਵਾਰ ਗੱਲ ਕਰਦੇ ਚੰਗੇ ਵੀ ਨਹੀਂ ਲੱਗਦੇ, ਜੋ ਵੀ ਛੱਤੀਸਗੜ੍ਹ ਦੀ ਕੁੜੀ ਨੇ ਇਲਜ਼ਾਮ ਲਗਾਏ ਸਨ ਸਾਜ ਦੇ ਕਿ ਇਸਦਾ ਵਿਆਹ ਹੋ ਚੁੱਕਾ ਹੈ, FIR ਦਰਜ ਕਰਵਾ ਦਿੱਤੀ ਗਈ ਸੀ, ਇੱਕ ਲੜਕੀ ਵੀ ਹੈ ਇਹਨਾਂ ਦੇ, ਫਿਰ ਵੀ ਇਹ ਅਫਸਾਨਾ ਨਾਲ ਵਿਆਹ ਕਰਵਾ ਰਿਹਾ ਹੈ। ਹੋਰ ਵੀ ਦੋਸਤੋ ਕਈ ਕਾਰਨ ਸਨ, ਚਲੋ ਜੋ ਕੁਝ ਵੀ ਆ। ਪਰ ਇੱਥੇ ਜ਼ਿਕਰ ਜੋ ਗੱਲ ਇਹ ਹੈ, ਪਹਿਲਾਂ ਅਫਸਾਨਾ ਖਾਨ ਗਈ ਐਮੀ ਵਿਰਕ ਕੋਲ ਵਿਆਹ ਦਾ ਕਾਰਡ ਦੇਣ ਲਈ, ਤੇ ਇਸ ਤੋਂ ਬਾਅਦ ਗਿੱਪੀ ਗਰੇਵਾਲ ਨੂੰ ਵੀ ਮਿਲੀ। ਪਹਿਲਾਂ ਮੈਂ ਦੱਸਿਆ ਕੀ ਬਣਾਇਆ, ਅਫਸਾਜ, ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਬਹੁਤ। ਦੇਖੋ ਜੀ ਕਾਰਡ ਸਪੈਸ਼ਲੀ ਬਣੇ ਨੇ, ਵਾਹ ਕੀ ਬਾਤ ਹੈ, ਭਾਨਿਆ ਤੇਰੇ ਵਾਲਾ ਆਹ ਤਾਂ ਕਮਾਲ ਹੋ ਗਈ, ਤੁਸੀਂ ਭਾਨੇ ਦਾ ਸੱਚੀ ਬਣਾਇਆ ਸੀਗਾ। ਮੈਂ ਕਿਤੇ ਭਾਨੇ ਨੇ ਬਾਹਰ ਜਾ ਕੇ ਆਪ ਹੀ ਬਣਾ ਲਿਆ ਹੋਵੇ, ਵੀ ਮੇਰਾ ਭਾਨਾ ਇਲਾ ਲੈ ਕੇ ਲਿਆਓ। ਵਾਹ ਜੀ ਵਾਹ, ਥੈਂਕ ਯੂ ਜੀ, ਤੁਹਾਨੂੰ ਮੁਬਾਰਕਾਂ, ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ, ਬਾਬਾ ਮਿਹਰ ਕਰੂ ਤੇ ਪਹੁੰਚਦੇ ਆ ਰੌਣਕ ਮੇਲਾ ਲਾਵਾਂਗੇ। ਓਕੇ, ਦੋਨਾਂ ਨੇ ਹੀ ਦੋਸਤੋ ਬਹੁਤ ਵਧਾਈਆਂ ਦਿੱਤੀਆਂ। ਅਫਸਾਨਾ ਖਾਨ ਨੂੰ ਵਿਆਹ ਦੀਆਂ ਸਿੱਧੂ ਮੂਸੇਵਾਲੇ ਕੋਲ ਵੀ ਦੋਸਤੋ ਜਾ ਸਕਦੀ ਹੈ, ਪਰ ਭਰਾ ਦੋਸਤੋ ਸਾਨੂੰ ਲੱਗਦਾ ਚੋਣ ਪ੍ਰਚਾਰ ਵਿੱਚ ਬਹੁਤ ਹੀ ਜ਼ਿਆਦਾ ਬਿਜੀ ਹੈ, ਸ਼ਾਇਦ ਕਾਰਡ ਪਹਿਲਾਂ ਦੇ ਵੀ ਦਿੱਤਾ ਹੋਵੇ, ਸਟੋਰੀ ਸ਼ਾਇਦ ਇਸ ਨੇ ਨਾ ਸ਼ੇਅਰ ਕੀਤੀ ਹੋਵੇ। ਬਾਲੀਵੁੱਡ ਦੇ ਵੀ ਦੋਸਤੋ ਕਈ ਸਟਾਰਾਂ ਨੂੰ ਅਫਸਾਨਾ ਖਾਨ ਨੇ ਨਿਮੰਤਰਣ ਦਿੱਤਾ ਹੈ, ਜਰੀਨ ਖਾਨ, ਰਾਖੀ ਸੰਬਤ, ਜੋ ਵੀ ਬਿਗ ਬੋਸ ਵਿੱਚ ਦੋਸਤੋ ਇਸ ਦੇ ਨਾਲ ਕੰਟੈਸਟੈਂਟ ਸਨ ਜਿਨ੍ਹਾਂ ਨਾਲ ਇਸ ਦੀ ਵਧੀਆ ਬਣਦੀ ਸੀ। ਪਰ ਸਾਜ ਦਾ ਦੋਸਤੋ ਮੁੱਦਾ ਹੈ ਉਸ ਬਾਰੇ ਵੀ, ਤੇ ਅਫਸਾਨਾ ਤੇ ਸਾਜ ਦੇ ਵਿਆਹ ਬਾਰੇ ਵੀ, ਇਸ ਬਾਰੇ ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਦੋਸਤੋ ਇੱਥੇ ਹੁਣ ਅਸੀਂ ਤਰਸੇਮ ਦੇ ਸਿਰ ਭਰਾ ਦਾ ਜ਼ਿਕਰ ਕਰਨਾ ਚਾਹੁੰਦੇ ਹਾਂ। ਉਸਦੀ ਈਪੀ ਦਾ ਵੀ ਪਲਾਨ ਤਾਂ ਹੋ ਹੀ ਚੁੱਕਾ ਹੈ, ਕਹਿ ਰਿਹਾ ਸੀ ਭਰਾ ਅਸੀਂ ਸ਼ੂਟਿੰਗਾਂ ਕਰ ਰਹੇ ਹਾਂ, ਰਿਲੀਜ਼ਿੰਗ ਡੇਟ ਵੀ ਬਹੁਤ ਜਲਦੀ ਹੀ ਦੱਸਦੇ ਹਾਂ। ਪਰ ਇੱਥੇ ਜ਼ਿਕਰਯੋਗ ਗੱਲ ਇਹ ਹੈ ਨਿੰਜਾ, ਉਹ ਦੋਸਤੋ ਤਰਸੇਮ ਦਿਸਰ ਦਾ ਗਾਣਾ ਸੁਣਦਾ ਦਿਖਾਈ ਦਿੱਤਾ ਤੇ ਜਿਸ ਨੂੰ ਕਿ ਬਾਅਦ ਵਿੱਚ ਤਰਸੇਮ ਦਿਸਰ ਭਰਾ ਨੇ ਸ਼ੇਅਰ ਕਰਦੇ ਹੋਏ ਇਹ ਲਿਖਿਆ ਬ੍ਰਦਰ। ਸੋ ਦੋਸਤੋ ਇਸ ਗੱਲ ਤੋਂ ਲੱਗਦਾ ਹੈ ਇਹਨਾਂ ਦੀ ਆਪਸੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ, ਅੱਗੇ ਆਪਾਂ ਨੂੰ ਕੋਲੈਬੋਰੇਸ਼ਨ ਵੀ ਦੇਖਣ ਨੂੰ ਮਿਲ ਸਕਦੀ ਹੈ। ਨਿੰਜਾ ਨੇ ਸਪੋਰਟ ਕੀਤੀ ਤਰਸੇਮ ਦਿਸਰ ਦੀ ਤੇ ਜਿਸ ਤੋਂ ਬਾਅਦ ਤਰਸੇਮ ਦਿਸਰ ਨੇ ਨਿੰਜਾ ਨੂੰ ਆਪਣਾ ਭਰਾ ਕਿਹਾ। ਤੇ ਦੋਸਤੋ ਇੱਥੇ ਹੁਣ ਅਸੀਂ ਏਪੀ ਢਿੱਲੋਂ ਦਾ ਜ਼ਿਕਰ ਕਰਨਾ ਚਾਹੁੰਦੇ ਹਾਂ, ਜਿਸ ਦਾ ਅਲੱਗ ਹੀ ਰੁਤਬਾ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ। ਐਕਸਕਿਊਜ਼ਿਸ ਗਾਣਾ ਹਿਡਨ ਜੈਮ ਦਾ, ਜਿਸ ਨੂੰ ਕਿ ਦੋਸਤੋ ਕਪਿਲ ਸ਼ਰਮਾ ਵੀ ਸੁਣਦਾ ਦਿਖਾਈ ਦਿੱਤਾ ਸੀ, ਇੰਡੈਂਸ ਦਾ ਉਸ ਵਿੱਚ ਬੜਾ ਹੀ ਅਹਿਮ ਮਿਊਜ਼ਿਕ ਸੀ। ਉਸ ਗਾਣੇ ਨੇ ਬਹੁਤ ਹੀ ਥੋੜੇ ਟਾਈਮ ਵਿੱਚ 100 ਮਿਲੀਅਨ ਵਿਊਜ਼ ਪਾਰ ਕਰ ਲਏ ਨੇ ਯੂਟਿਊਬ ਤੇ। ਸਪੋਟੀਫਾਈ ਦੇ ਸਟ੍ਰੀਮਸ ਵੀ ਵੈਸੇ ਦੋਸਤੋ ਕਾਫੀ ਜ਼ਿਆਦਾ ਨੇ, ਪਰ ਹਾਂ ਯੂਟਿਊਬ ਦੇ ਵਿਊਜ਼ ਉਸ ਤੋਂ ਵੀ ਜ਼ਿਆਦਾ ਨੇ। ਕਿੰਨੇ ਹੀ ਦੋਸਤੋ ਬਾਲੀਵੁੱਡ ਦੇ ਸਟਾਰ ਸਾਰਾ ਅਲੀ ਖਾਨ, ਰਣਵੀਰ ਸਿੰਘ, ਆਲੀਆ ਭੱਟ, ਦੀਪਿਕਾ ਪਾਦੂਕੋਣ ਤੇ ਹੋਰ ਵੀ ਬਹੁਤ ਸਾਰੇ ਸਟਾਰ ਏਪੀ ਢਿੱਲੋਂ ਦੇ ਦੋਸਤੋ ਗਾਣਿਆਂ ਨੂੰ ਸੁਣਦੇ ਨੇ। ਰਿਕਾਰਡ ਬਾਰੇ ਤੇ ਬਾਲੀਵੁੱਡ ਦੇ ਸਟਾਰਾਂ ਬਾਰੇ ਜੋ ਵੀ ਇਹਨਾਂ ਦੇ ਗਾਣਿਆਂ ਨਾਲ ਓਬਸੈਸਡ ਨੇ, ਆਪਣੇ ਵਿਚਾਰ ਤੁਸੀਂ ਸਪੈਸ਼ਲ ਤੌਰ ਤੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਤੇ ਦੋਸਤੋ ਅਖੀਰ ਤੇ ਅਸੀਂ ਜ਼ਿਕਰ ਕਰਨਾ ਚਾਹੁੰਦੇ ਹਾਂ ਜੋ ਐਲਬਮਸ ਦਾ ਟ੍ਰੈਂਡ ਚੱਲ ਰਿਹਾ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ। ਅੱਜ 1 ਤਰੀਕ ਵਿੱਕੀ ਕੌਸ਼ਲ ਦੀ, ਕਰਨ ਔਜਲੇ ਦਾ ਬਹੁਤ ਹੀ ਕਰੀਬੀ ਦੋਸਤ ਮਿੱਤਰ, ਉਸਦੀ ਪੂਰੀ ਦੀ ਪੂਰੀ ਐਲਬਮ ਰਿਲੀਜ਼ ਹੋ ਚੁੱਕੀ ਹੈ। ਬਾਕੀ ਦੋਸਤੋ ਤੁਸੀਂ ਦੱਸਿਓ ਉਸ ਗਾਣੇ ਸੁਣ ਕੇ ਤੁਹਾਨੂੰ ਕਿੱਦਾਂ ਦੇ ਲੱਗੇ, ਕਰਨ ਔਜਲਾ ਇਸ ਦੀ ਫੁੱਲ ਸਪੋਰਟ ਕਰ ਰਿਹਾ ਹੈ। ਤੇ ਦੋਸਤੋ ਕੱਲ੍ਹ ਨੂੰ 2 ਤਰੀਕ ਨਿਮਰਤ ਖਹਿਰਾ ਦੀ ਨਿੰਮੋ ਐਲਬਮ, ਉਸਨੇ ਵੀ ਕੱਲ੍ਹ ਦੋਸਤੋ ਟਰੈਕ ਲਿਸਟ ਪੂਰੀ ਦੀ ਪੂਰੀ ਸ਼ੋਅ ਕਰ ਦਿੱਤੀ ਹੈ। ਅਰਜਨ ਢਿੱਲੋਂ ਦੇ ਜ਼ਿਆਦਾਤਰ ਗਾਣੇ ਲਿਖੇ ਹਨ, 2-3 ਗਾਣੇ ਹੀ ਕਿਸੇ ਹੋਰ ਆਰਟਿਸਟਾਂ ਤੋਂ ਲਏ ਨੇ। ਰੁਤਬਾ ਦੋਸਤੋ ਨਿਮਰਤ ਖਹਿਰਾ ਜੀ ਦਾ ਵੀ ਅਲੱਗ ਹੀ ਤਰ੍ਹਾਂ ਦਾ ਹੈ। ਤੇ ਇੱਕ ਨਾਲ ਨੇ ਸਟੋਰੀ ਵੀ ਸ਼ੇਅਰ ਕੀਤੀ ਸੀ, ਤੇਰੇ ਨੈਣ ਨਕਸ਼ ਨੱਕ ਤਿੱਖਾ ਟੌਰ ਬਰੋਬਰ ਵੇ, ਤੂੰ ਹਰ ਇੱਕ
ਵਿਆਹ ਨਹੀਂ ਕਰਾਉਣਾ 4 ਮਾਰਚ ਨੂੰ ਅਤੇ ਮਜੈਸਟਿਕ ਲਾਉਣੇ ਐਲਬਮ 3 ਫਰਵਰੀ ਨੂੰ ਡੇਟਾਂ ਕਰ ਲਓ ਨੋਟ ਮੈਂ ਤੁਹਾਡਾ ਸਿਰ ਖਾਂਦੇ ਰਹਿਣਾ ਅਤੇ ਆਈ ਐਮ ਵੈਰੀ ਐਕਸਾਈਟਿਡ ਫੋਰ ਦਾ ਐਲਬਮ ਇਹ ਜੱਸੀ ਲੋਕਾਂ ਨੇ ਲੇਟ ਕਰ ਦਿੱਤੀ ਐਲਬਮ ਐਕਚੁਲੀ ਦਸੰਬਰ 'ਚ ਗਿਆ ਸੀ ਭਾਈ ਫਿਰ ਐਲਬਮ ਕਰ ਲਓ ਟਾਈਮ ਨਾਲ ਨਹੀਂ ਤਾਂ ਫਿਰ ਮੈਂ ਜਨਵਰੀ 'ਚ ਕਰ ਲਓ ਪਤਾ ਨਹੀਂ ਯਾਰ ਪਰ ਚਲੋ ਦੇਰ ਆਏ ਦੁਰਸਤ ਆਏ 3 ਫਰਵਰੀ ਨੂੰ ਐਲਬਮ ਦੇ ਸਾਰੇ ਗਾਣੇ ਤੁਹਾਡੇ ਕੋਲ ਡਾਇਮੰਡ ਕੋਕਾ ਤੁਸੀਂ ਬਹੁਤ ਪਿਆਰ ਦੇ ਰਹੇ ਹੋ ਕੁੱਲ ਮਿਲਾ ਕੇ ਜੱਟ 2 ਗਾਣੇ ਆ ਚੁੱਕੇ ਆ ਤੀਜਾ ਗਾਣਾ 90 ਡਿਗਰੀ ਦੇ ਨਾਲ ਐਲਬਮ ਓਪਨ ਹੋ ਰਹੀ ਹੈ ਅਤੇ ਬਾਕੀ ਸਾਰੇ ਗਾਣੇ ਬਹੁਤ ਘੈਂਟ ਆ ਤੁਹਾਨੂੰ ਬਹੁਤ ਮਜ਼ਾ ਆਉਂਦਾ ਸੁਣ ਕੇ ਅਤੇ ਐਂਡ 8 ਫਰਵਰੀ ਨੂੰ ਇੱਕ ਸਪੈਸ਼ਲ ਦਿਨ ਆ 8 ਫਰਵਰੀ ਨੂੰ ਵੈਸੇ ਕਿਸ ਡੇ ਹੁੰਦਾ ਓਕੇ ਕਿਸ ਡੇ ਹੁੰਦਾ ਇੱਕ ਚੀਜ਼ ਹੋਰ ਵੀ ਹੁੰਦੀ ਆ 8 ਫਰਵਰੀ ਨੂੰ ਅਸੀਂ ਟੀਜ਼ਰ ਵੀ ਰਿਲੀਜ਼ ਕਰ ਰਹੇ ਹਾਂ ਫਿਲਮ ਦਾ ਸੋ ਗਾਇਜ਼ ਫਰਵਰੀ ਮੰਥ ਮੇਰੇ ਲਈ ਹਮੇਸ਼ਾ ਕਿ ਫਰਵਰੀ 8 ਫਰਵਰੀ ਇਜ਼ ਇੰਪੋਰਟੈਂਟ ਸੋ ਫਰਵਰੀ ਮੰਥ ਇਜ਼ ਵੈਰੀ ਇੰਪੋਰਟੈਂਟ ਇੰਪੋਰਟੈਂਟ ਅਤੇ ਰੋਮੈਂਟਿਕ ਮੌਸਮ ਰੋਮੈਂਟਿਕ ਦਿਨ ਰੋਮੈਂਟਿਕ ਫਿਲਮ ਰੋਮੈਂਟਿਕ ਕਾਮੇਡੀ ਸਾਰਾ ਕੁਛ ਫੈਮਿਲੀ ਸੋ 8 ਫਰਵਰੀ ਨੂੰ ਵੀ ਇੱਕ ਚੀਜ਼ ਆ ਰਹੀ ਆ ਰਿਲੀਜ਼ ਹੋ ਰਿਹਾ ਟੀਜ਼ਰ ਅਤੇ ਦੋਸਤੋ ਇੱਕ ਨਿੱਕੀ ਜਿਹੀ ਰਿਕੁਐਸਟ ਇਹ ਵੀ ਸੀ ਪੰਜਾਬੀ ਮੋਟਰ ਲਾਈਵ ਦੱਸਦਾ ਕਿ ਲਿੰਕ ਡਿਸਕ੍ਰਿਪਸ਼ਨ ਵਿੱਚ ਹੈ ਉਸ 'ਤੇ ਅਸੀਂ ਗੇਮਿੰਗ ਕਰੈਕਸ਼ਨ ਦੇ ਬਲੋਗ ਵਾਲੀਆਂ ਵੀਡੀਓ ਲੈ ਕੇ ਆ ਰਹੇ ਹਾਂ ਜੇ ਹੋ ਸਕਿਆ ਤਾਂ ਉਸ ਚੈਨਲ ਨੂੰ ਅਤੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਧੰਨਵਾਦ